एक काम कर, तेरा ध्यान रखा कर, यह पिंड के बंदे कोल ना बैठे। नहीं डैडी, पिंड तो नहीं अपना कह दें, हम बाहर अंदर भी जाता है, इदा करिए नहीं तेन बहर। कह दी तू कुछ क्या है, तू उल्टा ओद हो गई है, गल की हुई मैं दसो। इंद्र मैं की कहना है, एवं आन के मिलन लगी जान दे, पी तू मैनू गल्ला ला लगे करन दी है। भला तुहानू पता मेरी आदत इदा नहीं हैगी, मैं तो कदी किसे नू कुछ कहिंदी वी नहीं, मैं तो सूई वी नहीं चबाउंदी किसे नू। वो तो मैनू पता है तू गल दे नहीं कोई करदी। हाँ ना रू हो गए, सच्ची ना हो, मैनू गल दस भी होई की है। काटी ना ओही पगानिया वाली गल, मेरी साइड लो ओदी साइड कर ली लैंदे ओ, पता किन्नी चलाक आ, एवें मेरा नाल आई जान दी बाहर जाके। जे नाल ही ना गल हुई उधर, तू जान के क्या होना, मैं वेख के भाभी नूं। मैनूं की तो पता है भाभी अंदर आई, मैं तो वो मैनूं दसण नहीं, ते मैं उहदी गल च हंगारा दे बैठी। ते तू ना उदों कुंदी जे आई ही ते मेरी सुन ला गल, कहां तू मुझे एहो जी गल कही ना कोई, तो मेरे तो बुरा कोई नहीं। आहो तो मैंने क्या करो, ओनू ना कहो क्यों जाके। चोर नू अपने भला सोचदा हुंदा वा, भला इकले थोड़ी जिहदे नाल इह होया, दुनिया दे बड़े लोग जिन्हां नाल इदां हुंदा वा। तैनूं ना मैं गल दस के बड़ी वड्डी गलती कर ली है। कर ली तुसीं मेरी गलती गल दस के। मैनूं पता है तेरी आदत है, इहने कुछ ना कुछ करना है, तो तू ओह काम करता फिर। चंगा बाबा, आ मेरे जोड़े तां डगड़ी हाथ, तुसीं मेरे दुआले रिहा करो, जाओ अपना काम करो जाके। मैं करके आया ना, काम करो अपना, इन्ना का दिमाग काम चलाया कर, 24 घंटे लड़ाई वाल रहिंदा तेरा। आहो रहिंदा लड़ाई वाल, की कर लोगे तुसीं, करना तेनू की है, मैं तेना बस लड़ाई मुका दे इना ही बड़ा है। मैं नहीं मुकानी लड़ाई, ओनू भी समझाओ भी मेरे नाल आंटी इदां गल ना करया करे, मैं अपनी गल करनी ओहदे च क्यों बोले पहला आंटी। तेरे नाल कोई फायदा नहीं गल करन दा, जाओ जाओ, तुहानू ते मैं चंगी नहीं लगदी वैसे ही, हुण पता लगा ना किड्डी चलाक बनदी मेरा नाल आउंदी ही बाहर जाके। चल मना चलाउनी आ फोन, नाले प्रीत नूं फोन ला के दस दी आ ना सारी गल कि आ गल होई। ਗੱਲ ਸੁਣ ਕਾਕਾ, ਕਿਹਦਾ ਮੁੰਡਾ ਆ ਤੂੰ? ਮੈਂ ਸਰਦਾਰ ਤਾਰਾ ਸਿੰਘ ਦਾ ਮੁੰਡਾ ਆ। ਅੱਛਾ ਅੱਛਾ, ਤਾਰੇ ਦਾ ਮੁੰਡਾ ਹੈ, ਉਹ ਡੈਡੀ ਤੇਰਾ ਕਿੱਥੇ ਹੁੰਦਾ ਵਾ? ਅੰਕਲ ਜੀ ਡੈਡੀ ਹੈ ਨਹੀਂ ਮੇਰਾ। ਅੱਛਾ ਅੱਛਾ, ਕੀ ਹੋਇਆ ਡੈਡੀ ਤੇਰੇ ਨੂੰ? ਘਰ ਦੇ ਕਹਿੰਦੇ ਐਕਸੀਡੈਂਟ ਹੋ ਗਿਆ। ਠੀਕ ਆ ਚੱਲ ਜਾ ਫਿਰ ਤੂੰ ਘਰ। ਪਰ ਅੰਕਲ ਜੀ ਤੁਸੀਂ ਮੈਨੂੰ ਕਿਉਂ ਪੁੱਛਣ ਦੇ ਹੋ? ਉਹ ਨਹੀਂ ਨਹੀਂ, ਮੈਂ ਤਾਂ ਉਦਾਂ ਪੁੱਛਿਆ ਸੀ, ਡੈਡੀ ਤੇਰਾ ਦੇਖਦਾ ਨਹੀਂ ਨਾ ਅੱਜ ਕੱਲ੍ਹ। ਅੰਕਲ ਜੀ ਤੁਹਾਡਾ ਕੀ ਨਾਂ? ਆਪਣਾ ਨਾਮ ਪਤਾ ਤੈਨੂੰ ਮੈਂ ਬਾਅਦ ਚ ਦੱਸਾਂਗਾ। ਐਵੇਂ ਇੰਨਾ ਟਾਈਮ ਖਰਾਬ ਕਰਤਾ, ਗੱਲ ਕੋਈ ਵੀ ਨਹੀਂ। अगो कहिंदा सरदार तारा सिंह जी दा, जिहड़ी गल मैनूं पुछदा हाँ अगो ठोक ठोक जवाब दिंदा सी, उहदी छाती ते जमा तारे वर्गी आ, हिक पूरी चौड़ी। उह नाले मैनूं पुछिआ कि तेरा प्यो कित्थे आ, कहिंदा प्यो मेरा है नहीं आ, एक्सीडेंट हो गया है ते उह दुनिया ते नहीं रहे।
ਭਰਾਵਾ ਗੱਲਾਂ ਉਹਦੀਆਂ ਨਿਹਰੀਆਂ ਉਹਦੇ ਪਿਓ ਵਰਗੀਆਂ, ਛਾਤੀ ਸਰੀਰ ਸਾਰਾ ਉਹਦੇ ਪਿਓ ਵਰਗਾ, ਤਾਰੇ ਵਰਗਾ ਹੀ ਗੇ। ਇੱਕ ਗੱਲ ਹੈਗੀ ਮੇਜਰ, ਜੇ ਕਿਤੇ ਇਹਨੂੰ ਪਤਾ ਲੱਗ ਗਿਆ ਨਾ ਕਿ ਮੇਰੇ ਪਿਓ ਦਾ ਖਾਤਮਾ ਇਹਨਾਂ ਨੇ ਕੀਤਾ ਵਾ, ਤਾਂ ਛੱਡਣਾ ਨਹੀਂ ਉਹਨੇ ਸਾਨੂੰ। ਤਾਂ ਹੀ ਲੋਕ ਕਹਿੰਦੇ ਲੜਾਈ ਦਾ ਮੂੰਹ ਕਾਲਾ ਹੁੰਦਾ, ਤਾਂ ਲੜਾਈ ਨਹੀਂ ਕਰਨੀ ਚਾਹੀਦੀ। ਮੈਂ ਤਾਂ ਭਰਾਵਾ ਉਹਦੀਆਂ ਗੱਲਾਂ ਸੁਣ ਸੁਣ ਹੈਰਾਨ ਹੋ ਲਿਆ ਸੀ। ਅੱਗੋਂ ਮੈਨੂੰ ਕਹਿੰਦਾ ਗੱਲ ਕੋਈ ਹੈ ਨਹੀਂ, ਐਵੇਂ ਮੇਰਾ ਟਾਈਮ ਵੇਸਟ ਕੀਤਾ, ਉਹਦਾ ਤੁਰਦਾ ਵੀ ਤਾਰੇ ਵਾਂਗੂਗੇ। ਹੋਰ ਗਰਮੀ ਲੱਗਣ ਦੀ ਨਾ। ਤੇ ਕੀ ਪੜ੍ਹਾਇਆ ਮੈਡਮ ਫਿਰ? ਜੋ ਤੁਸੀਂ ਵਧੀਆ ਮਾਰਕਸ ਆਏ ਮੇਰੇ ਪੁੱਤ ਦੇ, ਤੇ ਕਿਸੇ ਨਾਲ ਲੜਨਾ ਨੀ ਆ, ਲੜਾਈ ਨੀ ਕਰਨੀ, ਚੰਗਾ? ਕੋਈ ਸ਼ਿਕਾਇਤ ਦਾ ਮੌਕਾ ਨੀ ਦੇਣਾ ਮੈਨੂੰ। ਚੱਲ ਯੂਨੀਫਾਰਮ ਵੀ ਲਾ ਲਾ। ਠੀਕ ਆ, ਲਾ ਲਾ। ਸੁੱਤਾ ਪਵਿੱਤਰ ਹਜੇ ਵੀ, ਇਹਨੂੰ ਠਾਲਾਂ ਜਾਂ ਨਾ ਠਾਲੀ ਲੈਣੀ, ਇਹਨੂੰ ਪੜ੍ਹਾ ਲਾ ਥੋੜਾ ਬਹੁਤ। ਪਵਿੱਤਰ ਉੱਠ ਮੇਰਾ ਪੁੱਤ। ਮੰਮੀ ਸੌਂ ਦੋ ਘੜੀ। ਕਿੰਨਾ ਟਾਈਮ ਹੋ ਗਿਆ ਵਾ, ਹੁਣ ਤੇ ਉੱਠ ਜਾ ਵੀ, ਪੜ੍ਹ ਲਾ ਥੋੜਾ ਜਿਹਾ, ਫਿਰ ਤੂੰ ਕਹਿਣਾ ਕਿ ਮੈਂ ਉੱਥੇ ਬਾਹਰ ਜਾਣਾ ਖੇਡਣਾ ਵਾ। ਜਾ ਮੂੰਹ ਧੋ ਕੇ ਆ। ਆ ਜਾ ਪਵਿੱਤਰ। ਐਡਮਿਸ਼ਨ ਕਰਵਾ ਦਿੰਦੇ ਆ, ਤੈਨੂੰ ਮਾਂ ਬੋਲੀ ਨੀ ਆਉਂਦੀ ਤੇ ਹੋਰ ਕੀ ਆਉਣਾ ਫਿਰ? ਏਦਾਂ ਕਰਦੀ ਆ ਡੈਡੀ ਨਾਲ ਗੱਲ। ਪਵਿੱਤਰ ਆਪਣੀ ਮਾਂ ਭਾਸ਼ਾ ਤੇ ਆਉਣੀ ਚਾਹੀਦੀ ਹੈ ਨਾ, ਜਿਹੜੀ ਆਪਣੀ ਜੜ ਹੈ। ਨਾ ਤੈਨੂੰ ਲਿਖਣਾ ਆਉਂਦਾ ਨਾ ਪੜ੍ਹਨਾ ਆਉਂਦਾ ਪੰਜਾਬੀ ਚ, ਇਹ ਕੰਮ ਨੀ ਤੇਰਾ ਸਹੀ। ਚੰਗਾ, ਮੈਂ ਕਰਦੀ ਆ ਡੈਡੀ ਨਾਲ ਗੱਲ। ਡੈਡੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਹਾਂ ਪੁੱਤ ਦੱਸ। ਪਵਿੱਤਰ ਦਾ ਸਕੂਲ ਚੇਂਜ ਕਰੀਏ। ਕਿਉਂ, ਕੀ ਗੱਲ ਹੋ ਗਈ? ਉਹਨੂੰ ਤੇ ਪੰਜਾਬੀ ਵਿੱਚ ਆਉਂਦਾ ਹੀ ਨਹੀਂ ਕੁਝ। ਪੰਜਾਬੀ ਨਹੀਂ ਆਉਂਦੀ? ਨਹੀਂ, ਨਾ ਲਿਖਣੀ ਨਾ ਪੜ੍ਹਨੀ। ਵਾਹ, ਚੰਗੀ ਗੱਲ ਵਾ। ਉਹ ਪੰਜਾਬ ਚ ਰਹਿ ਕੇ ਜੇ ਪੰਜਾਬੀ ਨਾਲ ਨਿਆਣਿਆਂ ਨੇ ਪੜ੍ਹੀ ਤੇ ਫਿਰ ਪੜ੍ਹਨੀ ਕਦੋਂ ਆ? ਹਾਂਜੀ, ਉਹ ਵੀ ਚਾਹੀਦੀ ਹੈ ਨਾ ਨਾਲੇ। ਨਾਲੇ ਸਾਡੀ ਮਾਂ ਬੋਲੀ ਆ, ਇਹ ਤੇ ਜ਼ਰੂਰੀ ਆ, ਇਹ ਤੇ ਆਉਣੀ ਚਾਹੀਦੀ ਆ। ਜੇ ਕਿਤੇ ਬੰਦਾ ਕੱਲ ਨੂੰ ਜਾਏ ਤੇ ਆਖੇ ਵੀ ਇਹ ਪੰਜਾਬੀ ਨੇ ਤੇ ਪੰਜਾਬੀ ਚ ਨਾਂ ਲਿਖੇ ਤੇ ਇਹਨੂੰ ਨਾਂ ਹੀ ਨਾ ਲਿਖਣਾ ਹੈ, ਗਲਤ ਬੜੀ ਮਾੜੀ ਆ। ਤੁਸੀਂ ਉਹਨਾਂ ਨਾਲ ਗੱਲ ਨਹੀਂ ਕੀਤੀ ਸਕੂਲ ਵਾਲਿਆਂ ਨਾਲ? ਗਲਤੀ ਕੀਤੀ ਸੀ ਡੈਡੀ ਜੀ, ਪੀਰੀਅਡ ਘੱਟ ਲੰਦੇ ਆ ਉਹ। ਫਿਰ ਹੁਣ ਕੀ ਹੋਣਾ ਚਾਹੀਦਾ? ਹੁਣ ਵੇਖ ਲਓ, ਸਕੂਲ ਚੇਂਜ ਕਰ ਦਿੰਦੇ ਆ ਉਹਦਾ। ਨਹੀਂ, ਜੇ ਕਹਿਣ ਦੇ ਬਾਵਜੂਦ ਵੀ ਨਹੀਂ ਪੜਾਉਂਦੇ ਤੇ ਫਿਰ ਇਹਦਾ ਸਕੂਲ ਬਦਲੋ। ਹਾਂਜੀ, ਕੋਈ ਨਹੀਂ, ਮੈਂ ਪਿੰਦਰ ਨੂੰ ਕਵਾਂਗਾ ਇਹਨੂੰ ਲੈ ਜਾਏਗਾ ਕੱਲ ਨੂੰ ਤੇ ਜਾ ਕੇ ਤੇ ਇਹਦਾ ਸਕੂਲ ਚੇਂਜ ਕਰਾ ਕੇ ਆਵੇ। ਚਲੋ ਠੀਕ ਹੈ ਡੈਡੀ ਜੀ, ਚੇਤੇ ਨਾ ਕਰਿਓ ਇਹ ਕੰਮ। ਪਿੰਦਰ। ਹਾਂਜੀ ਡੈਡੀ। ਉਹ ਇੱਦਾਂ ਕਰ, ਸਵੇਰੇ ਨਾ ਪਵਿੱਤਰ ਦੇ ਜਾ ਨਾਲ ਦੇ ਇਹਨੂੰ ਲੈ ਜਾ, ਇਹਦਾ ਸਕੂਲ ਚੇਂਜ ਕਰਾ ਯਾਰ। ਕਿਉਂ ਡੈਡੀ, ਕਿੱਡਾ ਵਧੀਆ ਸਕੂਲ ਹੈ ਉਹ। ਨਹੀਂ ਯਾਰ, ਵਧੀਆ ਕਿਉਂ? ਇੰਗਲਿਸ਼ ਦੇ ਸਾਰੇ ਸਕੂਲ ਪੜ੍ਹਾਉਣ ਡੇ ਆ ਤੇ ਇਹ ਪੰਜਾਬੀ ਨਹੀਂ ਉਹਨੂੰ ਪੜ੍ਹਾਉਣ ਡੇ। ਜਦੋਂ ਮਾਂ ਬੋਲੀ ਨਹੀਂ ਆਉਂਦੀ ਤੇ ਫਿਰ ਉੱਥੇ ਕੀ ਕਰੂਗਾ ਮੁੰਡਾ? ਪੰਜਾਬੀ ਹੀ ਆਖਿਆ ਇਹਨੂੰ ਲਾਇਓ, ਉਹ ਆਹੋ ਹੈ ਨਹੀਂ ਪੜ੍ਹਾਉਂਦੇ ਉਹ। ਤੇ ਫਿਰ ਕਿੱਦਾਂ ਚੇਂਜ ਕਰਨਾ ਸਕੂਲ? ਕਰ ਲਾ ਯਾਰ, ਕੋਈ ਨਹੀਂ, ਐਡਮਿਸ਼ਨ ਨਹੀਂ ਆ, ਪੈਸੇ ਦੁਬਾਰਾ ਲੱਗ ਜਾਣਗੇ, ਕੋਈ ਗੱਲ ਨਹੀਂ। ਉਹ ਤਾਂ ਚਲੋ ਕੋਈ ਗੱਲ ਨਹੀਂ। ਹਾਂ ਵੇਖ ਲਓ, ਜਿੱਦਾਂ ਤੁਹਾਡੀ ਮਰਜ਼ੀ। ਨਹੀਂ, ਕਰਾਉਣਾ ਪੈਣਾ ਵਾ। ਕੋਈ ਨਹੀਂ, ਫਿਰ ਕਰਾ ਦਿੰਦੇ ਹਾਂ। ਮੈਂ ਕਿਹਾ ਤੈਨੂੰ ਹੁਣ ਮੈਂ ਦੱਸਦਾ, ਮੁੜ ਕੇ ਚੇਤਾ ਨਾ ਭੁੱਲ ਜੇ ਕੱਲ ਨੂੰ। ਨਹੀਂ, ਕੋਈ ਗੱਲ ਨਹੀਂ, ਕਈ ਵਾਰੀ ਕੰਮ ਪੈ ਜਾਂਦੇ ਫਿਰ ਦਿਮਾਗ 'ਚ ਨਹੀਂ ਗੱਲ ਆਉਂਦੀ। ਠੀਕ ਠੀਕ, ਚੇਤੇ ਨਾਲ ਕੰਮ ਕਰਾਉਣਾ ਜੀ।
ਇੰਦਰ ਸਕੂਲ ਚੇਂਜ ਕਰਨ ਦੀ ਕੀ ਲੋੜ ਆ ਕਿੰਨਾ ਵਧੀਆ ਜੇ ਸਕੂਲ ਹੈਗਾ ਪੜ੍ਹਦਾ ਵੀ ਕਿੰਨਾ ਸੋਹਣਾ ਵਾ ਤੇ ਤੁਸੀਂ ਐਵੇਂ ਪੈਸੇ ਬਰਬਾਦ ਕਰਨੇ ਆ ਫੇਰ ਹੁਣ ਹਾਲੇ ਤੇ ਕੱਲ ਇੰਨਾ ਬੋਬਾ ਲਾ ਕੇ ਆਇਆ ਆਪਾਂ ਪੈਸਿਆਂ ਦਾ ਯਾਰ ਫਿਰ ਕੀ ਹੋ ਗਿਆ ਇੱਥੇ ਨਹੀਂ ਪੰਜਾਬੀ ਲਾਉਂਦੇ ਪੰਜਾਬੀ ਤਾਂ ਬੋਲੇਗਾ ਨਾ ਸਾਡੀ ਮਾਂ ਬੋਲੀ ਆ ਨਾਲੇ ਤੁਸੀਂ ਉਹਨਾਂ ਨੂੰ ਕਹਿ ਕੇ ਨਹੀਂ ਹੈ ਵੀ ਇਹਨੂੰ ਪੰਜਾਬੀ ਪੜ੍ਹਾਇਆ ਕਰੋ ਉਹ ਯਾਰ ਆਖਿਆ ਨਹੀਂ ਲਾਉਂਦੇ ਸਕੂਲਾਂ ਵਾਲੇ ਕਈ ਤੇ ਉਹਦੀ ਮਾਂ ਪੜ੍ਹਾ ਲੈ ਕਰੇ ਸਾਰਾ ਦਿਨ ਤੇ ਫੋਨ 'ਚ ਲੱਗੀ ਰਹਿੰਦੀ ਆ ਜਦੋਂ ਘਰ ਆਉਂਦੀ ਬੰਦਾ ਘੜੀ ਨਿਆਣੇ ਨੂੰ ਪੜਾਉਂਦਾ ਆਪਣੇ ਨੂੰ ਨਿਆਣੇ ਨਹੀਂ ਘਰ ਪੜ੍ਹਦੇ ਮਾਮਾ ਕੋਲ ਕਿੰਨਾ ਕੁ ਪੜ੍ਹਦੇ ਆ ਪੜ੍ਹਦੇ ਪੜ੍ਹਦੇ ਕਿਉਂ ਨਹੀਂ ਜੇ ਪੜਾਉਣ ਵਾਲਾ ਹੋਵੇ ਕੋਈ ਤੇ ਪੜ੍ਹਦੇ ਨਿਆਣੇ ਕੋਈ ਨਹੀਂ ਉਹਨੂੰ ਵਧੀਆ ਸਕੂਲੇ ਪਾਉਣਾ ਇਹੋ ਤੇ ਮੁੰਡਾ ਸਾਡੇ ਕੋਲ ਦੋਵਾਂ ਭਰਾਵਾਂ ਕੋਲ ਹਾਂ ਤੇਰੀ ਜਿਹੜੀ ਨੀਤ ਆ ਨਾ ਬਹੁਤ ਮਾੜੀ ਆ ਇਸੇ ਕਰਕੇ ਰੱਬ ਨੇ ਕੋਈ ਧੀ ਪੁੱਤ ਨਹੀਂ ਦਿੱਤਾ ਏ ਤੈਨੂੰ ਉਹਨੂੰ ਹੀ ਬਣਾ ਲਓ ਆਪਣਾ ਪੁੱਤ ਤੈਨੂੰ ਤੇ ਰੱਬ ਨੇ ਦਿੱਤਾ ਨਹੀਂ ਆ ਵੀ ਇਹਨਾਂ ਤੋਂ ਇੱਕ ਹੈਗਾ ਉਹਨੂੰ ਸਾਂਭਣ ਤੇ ਦੇਓ ਤੁਸੀਂ ਇਹਨਾਂ ਨੂੰ ਮੈਂ ਦੇਤਾ ਉਹਨੂੰ ਇਹਨਾਂ ਨੇ ਸਾਂਭਣਾ ਨਹੀਂ ਆ ਮੈਨੂੰ ਬਸ ਕਹਿੰਦੇ ਰਿਹਾ ਕਰੋ ਜਿਹੜੀ ਕੋਈ ਗੱਲ ਹੈ ਨਾ ਪਹੁੰਚੋ ਕਿ ਮੇਰੇ ਤੇ ਆਣ ਕੇ ਮੁੱਕਦੀ ਆ ਸਾਰਾ ਕਸੂਰ ਤੇ ਮੇਰਾ ਹੀ ਆ ਮੈਂ ਹੀ ਇਹ ਘਰ ਵਿੱਚ ਦੋਸ਼ੀ ਆ ਨਾ ਸਭ ਦੀ ਤੂੰ ਵੇਲਾ ਕੁ ਵੇਲਾ ਵੀ ਨਹੀਂ ਵਹਿੰਦੀ ਰੋਟੀ ਖਾਣ ਦੇ ਵਿੱਚ ਤੂੰ ਲੜਾਈ ਪਾਤੀ ਜੇ ਐਡਾ ਹੈ ਨਾ ਪਵਿੱਤਰ ਨੂੰ ਪਿਆਰ ਕਰਿਆ ਕਰ ਤੇ ਉਹਨੂੰ ਇਹ ਗੱਲ ਦਾ ਗੁੱਸਾ ਨਾ ਲੱਗੇ ਬਾਬੂ ਸਤਿ ਸ਼੍ਰੀ ਅਕਾਲ ਕਿੱਥੋਂ ਆਇਆ ਪੁੱਤ ਕੁਝ ਨਹੀਂ ਇੱਥੇ ਗਿਆ ਸੀ ਨਾਲ ਹੀ ਯਾਰਾਂ ਦੋਸਤਾਂ ਨਾਲ ਓਏ ਐਵੇਂ ਨਾ ਜ਼ਿਆਦਾ ਜ਼ਿਆਦਾ ਫਿਰਿਆ ਕਰ ਸਮੇਂ ਇੰਨੇ ਚੰਗੇ ਨਹੀਂ ਗੇ ਪੁੱਤ ਕੋਈ ਨਹੀਂ ਆ ਪਰਲੇ ਪਿੰਡ ਹੀ ਗਿਆ ਸੀ ਨਾਲ ਦੇ ਪੜ੍ਹਾਈ ਵੱਲ ਧਿਆਨ ਦਿਆ ਕਰ ਹੈਂ ਨਾਲੇ ਆ ਮੋਟਰਸਾਈਕਲ ਲੈ ਕੇ ਫਿਰਦਾ ਰਹਿੰਦਾ ਵਾ ਨਾ ਤੇਰਾ ਲਾਇਸੈਂਸ ਨਾ ਗੱਲ ਨਾ ਬਾਤ ਜੇ ਤੈਨੂੰ ਕਿਸੇ ਨੇ ਨਾਕੇ ਨੂੰ ਕਿਤੇ ਡੱਕ ਲਿਆ ਤਾਂ ਕੀ ਕਰੇਗਾ ਉਹ ਲਾਗੇ ਲਾਗੇ ਜਾਈਦਾ ਵਾ ਦੂਰ ਨਹੀਂ ਮੈਂ ਖੜਿਆ ਕਰੀ ਤਾਂ ਪੁੱਤ ਫਿਰ ਵੀ ਬਚ ਕੇ ਰਹੀਦਾ ਹੋਈਦਾ ਵਾ ਚਲੋ ਕੋਈ ਨਹੀਂ ਅੱਗੇ ਧਿਆਨ ਜੀ ਮੈਂ ਤੁਹਾਨੂੰ ਗੱਲ ਪੁੱਛਣੀ ਹੈ ਦੱਸ ਪੁੱਤ ਮੇਰੇ ਡੈਡੀ ਦਾ ਐਕਸੀਡੈਂਟ ਹੋਇਆ ਸੀ ਤੁਸੀਂ ਕਹਿੰਦੇ ਹੋ ਹੋਇਆ ਕਿਹੜੀ ਚੀਜ਼ ਨਾਲ ਕਿੱਦਾਂ ਹੋਇਆ ਸੀ ਇਹ ਦੱਸੋ ਉਹ ਤਾਂ ਵੱਡੀ ਸੜਕ 'ਤੇ ਐਕਸੀਡੈਂਟ ਹੋਇਆ ਰਾਤ ਦਾ ਟਾਈਮ ਸੀ ਸਾਨੂੰ ਪਤਾ ਹੀ ਨਹੀਂ ਲੱਗਾ ਕਿਹੜੀ ਚੀਜ਼ ਨਾਲ ਵੱਜਾ ਉਹ ਤਾਂ ਸਾਨੂੰ ਬਾਅਦ 'ਚ ਪਤਾ ਲੱਗਾ ਵੀ ਉਹਦਾ ਐਕਸੀਡੈਂਟ ਹੋ ਗਿਆ ਤਾਂ ਮੌਤ ਹੋ ਗਈ ਆ ਜੇ ਤਾਂ ਦਿਨੇ ਹੁੰਦਾ ਤਾਂ ਪਤਾ ਲੱਗਦਾ ਜੇ ਕਿਤੇ ਮੈਨੂੰ ਪਤਾ ਲੱਗ ਜਾਏ ਨਾ ਵੀ ਕੌਣ ਆ ਉਹ ਬੰਦਾ ਧਰਮ ਨਾਲ ਮੈਂ ਟੋਟੇ ਟੋਟੇ ਕਰਦਾ ਉਹਦੇ ਉਹ ਪੁੱਤ ਹੁਣ ਕੀ ਪਤਾ ਵਾ ਕਿਹੜੀ ਚੀਜ਼ ਨਾਲ ਵੱਜ ਗਿਆ ਅਤੇ ਕਿਹੜੀ ਨਾਲ ਨਹੀਂ ਵੱਜ ਗਿਆ ਨਾਲੇ ਮੇਰਾ ਪੁੱਤ ਤੂੰ ਅਜੇ ਨਿਆਣਾ ਵਾ ਬਹੁਤ ਇਹੋ ਜਿਹੀਆਂ ਗੱਲਾਂ ਨਹੀਂ ਕਰੀ ਰਹੀ ਦੀਆਂ ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦਿਆ ਕਰ ਠੀਕ ਆ ਕਿ ਨਹੀਂ ਜੋ ਹੁਣ ਅਸੀਂ ਹੋ ਗਿਆ ਹੁਣ ਅਸੀਂ ਤੇਰੇ ਮਾਂ ਪਿਓ ਹਾਂ ਚਲੋ ਬੈਠੋ ਮੈਂ ਰੋਟੀ ਪਾਣੀ ਖਾਵਾਂ ਜਾ ਕੇ ਮੇਰਿਆ ਮਾਲਕਾ ਇਹ ਤਾਂ ਗੁੱਸੇ ਵਾਲਾ ਹੀ ਬੜਾ ਜੇ ਕਿਤੇ ਇਹਨੂੰ ਕੱਲ੍ਹ ਨੂੰ ਪਤਾ ਲੱਗ ਗਿਆ ਵੀ ਆਹ ਬੰਦੇ ਆ ਜਿਨ੍ਹਾਂ ਨੇ ਮੇਰੇ ਪਿਓ ਨੂੰ ਮਾਰਿਆ ਵਾ ਉਹਦਾ ਐਕਸੀਡੈਂਟ ਨਹੀਂ ਹੋਇਆ ਉਹਨੂੰ ਗੋਲੀ ਮਾਰੀ ਕੀ ਬਣੂਗਾ ਯਾਰ ਮੈਨੂੰ ਤਾਂ ਬੜੀ ਟੈਨਸ਼ਨ ਹੋ ਗਈ ਮੇਰੇ ਦਿਮਾਗ ਨੂੰ ਤੂੰ ਡੈਡੀ ਗੱਲ ਹੈ ਕੋਈ ਦੱਸੋ ਗੱਲ ਕਾਹਦੀ ਆ ਪਹਿਲਾਂ ਯਾਰ ਮੁੰਡੇ ਨੂੰ ਰੋਂਦੇ ਰਹੇ ਆ ਤਾਰੇ ਨੂੰ ਜੇ ਹੁਣ ਪਵਿੱਤਰ ਜਵਾਨ ਹੋਇਆ ਤੇ ਹੁਣ ਫਿਰ ਡਰ ਲੱਗ ਗਿਆ ਡੈਡੀ ਮੈਨੂੰ ਕੁਝ ਸਮਝ ਨਹੀਂ ਲੱਗੀ ਤੁਹਾਡੀ ਹੁਣ ਪਤਾ ਨਹੀਂ ਕਿੱਥੇ ਗਿਆ ਸੀ ਤੇ ਘਰ ਆਇਆ ਤਾਂ ਆਮ ਕੇ ਮੇਰੇ ਕੋਲ ਬਹਿ ਗਿਆ ਸੀ ਮੈਨੂੰ ਕਹਿੰਦਾ ਸੀ ਬਾਪੂ ਜੀ ਮੈਨੂੰ ਦੱਸੋ ਮੇਰੇ ਪਿਓ ਦੀ ਮੌਤ ਕਿੱਦਾਂ ਹੋਈ ਕਿਹੜੀ ਗੱਡੀ ਨਾਲ ਵੱਜਿਆ ਸੀ ਕਿੱਥੇ ਮੌਤ ਹੋਈ ਅੱਛਾ ਪਵਿੱਤਰ ਪੁੱਛਣ ਡਿਆ ਹਾਂ ਤੇ ਮੈਂ ਪਰਦਾ ਪਾ ਲਿਆ ਮੈਂ ਕਿਹਾ ਰਾਤ ਦੇ ਹਨੇਰੇ 'ਚ ਐਕਸੀਡੈਂਟ ਹੋਇਆ ਸੀ ਬਹੁਤ ਵੱਡੀ ਸੜਕ 'ਤੇ ਪਤਾ ਨਹੀਂ ਲੱਗਾ ਕਿਹੜੀ ਚੀਜ਼ ਨਾਲ ਵੱਜ ਗਿਆ ਉਦੋਂ ਹੀ ਪਤਾ ਲੱਗਾ ਜਦੋਂ ਲੋਕ ਕਹਿੰਦੇ ਸੀ ਐਕਸੀਡੈਂਟ ਹੋ ਗਿਆ ਤਾਂ ਪਤਾ ਲੱਗਾ ਅਤੇ ਤਾਰੇ ਦੀ ਮੌਤ ਹੋ ਗਈ ਇਹ ਦਿਮਾਗ 'ਚ ਇਹੋ ਜਿਹੀਆਂ ਗੱਲਾਂ ਪਤਾ ਨਹੀਂ ਕਿੱਥੋਂ ਆਉਂਦੀਆਂ ਮੈਨੂੰ ਤਾਂ ਬੜਾ ਡਰ ਲੱਗਦਾ ਜੀ ਇੱਕ ਕੰਮ ਕਰ ਤੇਰਾ ਧਿਆਨ ਰੱਖਿਆ ਗਾ ਕਿਸੇ ਪਿੰਡ ਦੇ ਬੰਦੇ ਕੋਲ ਨਾ ਬਹਿ ਜੇ ਨਹੀਂ ਡੈਡੀ ਪਿੰਡ ਤਾਂ ਨਹੀਂ ਆਪਾਂ ਪਹਿਨ ਦਿੰਦੇ ਹੁਣ ਬਾਹਰ ਅੰਦਰ ਵੀ ਜਾਂਦਾ ਇੱਦਾਂ ਕਰੀਏ ਨਹੀਂ ਤੈਨੂੰ ਬਾਹਰ ਖਿਲਾ ਦਈਏ ਬਾਹਰ ਵੀ ਕਿੱਦਾਂ ਘਰ ਦੀਏ ਪੁੱਤ ਐਡੇ ਵੱਡੇ ਘਰ 'ਚ ਕੋਈ ਤਾਂ ਮੁੰਡਾ ਹੋਰ ਸਾਡੇ ਕੋਲ ਹੈ ਵੀ ਕੀ ਡੈਡੀ ਇਹ ਵੀ ਗੱਲ ਤੁਹਾਡੀ ਸਹੀ ਹੈ ਤਾਂ ਪਰ ਜੇ ਇਹਨੂੰ ਪਤਾ ਲੱਗ ਗਿਆ ਨਾ ਕਿ ਇਹਨਾਂ ਬੰਦਿਆਂ ਨੇ ਮੇਰਾ ਪਿਓ ਮਾਰਿਆ ਤਾਂ ਜ਼ਰੂਰ ਕੋਈ ਗਲਤ ਕਦਮ ਚੁੱਕੂਗਾ ਇਹਨੂੰ ਰੋਕਣਾ ਪੈਣਾ ਇਹ ਕੰਮ ਤੋਂ ਇਹਦਾ ਬਾਹਰ ਅੰਦਰ ਵੀ ਜਾਣਾ ਥੋੜ੍ਹਾ ਜਿਹਾ ਘੱਟ ਕਰਨੇ ਹੈ ਨਾ ਹੈ ਵੀ ਜਵਾਨ ਆ ਮੰਨਦਾ ਵੀ ਨਹੀਂ ਨਾ ਕਿਸੇ ਦੀ ਮੁੰਡਿਆਂ ਖੁੰਡਿਆਂ 'ਚ ਬਹਿਣ ਡਿਆ ਪਿਆ ਬਾਕੀ ਤੁਹਾਡੀ ਉੱਦਾਂ ਸਹੀ ਧਿਆਨ ਰੱਖੀ ਇਹਦਾ ਪੁੱਤ ਕੋਈ ਨਹੀਂ ਧਿਆਨ ਹੀ ਮੇਰਾ ਅੱਗੇ ਉਹ ਨਾ ਹੋਏ ਕਿਤੇ ਅੱਗੇ 20 ਸਾਲ ਉਹਨਾਂ ਦਾ ਪਿਓ ਕੱਟਣ ਡਿਆ
ਮੁੜ ਕੇ ਕਿਤੇ 20 ਸਾਲ ਇਹਦੇ ਸਿਰ ਤੇ ਪੈ ਜਾਣਾ। ਨਹੀਂ ਡੈਡੀ, ਸਮਝਾਉਂਦੇ ਹਾਂ ਇਹਨੂੰ। ਪਰ ਅੰਦਰਲੀ ਗੱਲ ਨਾ ਦੱਸੀ। ਨਹੀਂ ਨਹੀਂ।